ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਚੇਅਰਮੈਨ ਵਜੋਂ ਬਲਬੀਰ ਸਿੰਘ ਢੋਲ ਦੀ ਨਿਯੁਕਤੀ ਦੇ ਮਾਮਲੇ ਤੇ ਪੰਜਾਬ ਅਤੇ ਹਰਿਆਣਾ ਅਦਾਲਤ ਵਿੱਚ ਸੁਣਵਾਈ ਹੋਈ। ਇਸ ਦੌਰਾਨ ਪੰਜਾਬ ਸਰਕਾਰ ਨੇ ਜਵਾਬ ਦਾਖਲ ਕਰਨ ਲਈ ਸਮੇਂ ਦੀ ਮੰਗ ਕੀਤੀ। ਇਸ ਨੂੰ ਅਦਾਲਤ ਨੇ ਸਵੀਕਾਰ ਕਰ ਲਿਆ ਅਤੇ ਮਾਮਲੇ ਦੀ ਅਗਲੀ ਸੁਣਵਾਈ 17 ਮਈ ਨੂੰ ਨਿਰਧਾਰਿਤ ਕੀਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਪਟੀਸ਼ਨਕਰਤਾ ਵੱਲੋਂ ਬਲਬੀਰ ਸਿੰਘ ਢੋਲ ਦੀ ਨਿਯੁਕਤੀ ਤੇ ਸਵਾਲ ਉਠਾਏ ਗਏ ਸਨ ਕਿ ਇੱਕ ਰਿਟਾਇਰ ਵਿਅਕਤੀ ਨੂੰ ਚੇਅਰਮੈਨ ਨਹੀਂ ਬਣਾਇਆ ਜਾ ਸਕਦਾ। ਜੋ ਚੇਅਰਮੈਨ ਲਗਾਏ ਗਏ ਹੈ ਉਹ ਨਾ ਤਾਂ ਉਸਕੀ ਜੋ ਹੈ ਐਲੀਜੀਬਿਲਿਟੀ ਕ੍ਰਾਈਟੀਰੀਆ ਪੇ ਪੂਰੇ ਉਤਰਤੇ ਹੈ, ਔਰ ਦੂਸਰਾ ਵੋ ਰਿਟਾਇਰਡ ਹੈ, ਰਿਟਾਇਰਡ ਕੋ ਨਹੀਂ ਲਗਾ ਸਕਤੇ, ਵੋ ਕਿਸੀ ਵੀ ਫਰੇਮਵਰਕ ਮੇਂ ਨਹੀਂ ਆਤੇ। ਜੋ ਰਿਕੁਆਇਰਮੈਂਟ ਹੈ ਐਜ਼ ਪਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਕੈਲੰਡਰ, ਉਸਮੇਂ ਨਹੀਂ ਆਤੇ ਹੈ। ਕੋਰਟ ਮੇਂ ਜੋ ਹੈ ਪੰਜਾਬ ਸਰਕਾਰ ਨੇ ਸਮੇਂ ਮੰਗਾ ਹੈ, ਹਮੇਂ ਕੁਛ ਸਮੇਂ ਦਿਆ ਜਾਏ, ਹਮਨੇ ਆਪਣਾ ਓਪੀਨੀਅਨ ਦੇ ਦਿਆ ਹੈ ਸਰਕਾਰ ਕੋ। ਕਿਆ ਓਪੀਨੀਅਨ ਦਿਆ ਹੈ ਆਜ ਉਹਨੇ ਬਤਾਨਾ ਥਾ, ਨਹੀਂ ਬਤਾ ਪਾਏ। ਜੋ ਨੈਕਸਟ ਡੇਟ ਹੈ 17th of May ਕੀ, ਉਸਮੇਂ ਬਤਾਤੇ ਹੈ ਜਾਂ ਨਹੀਂ ਬਤਾਤੇ, ਯੇ ਦੇਖਨੇ ਯੋਗ ਹੋਗਾ।